ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵਧੀਆ ਫਾਰਮ ਯੂਟਿਊਬ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੋੜੇਵਾਲ ਕੰਗ ਤਹਿਸੀਲ ਮਜੀਠਾ ਅਤੇ ਜ਼ਿਲ੍ਹਾ ਅੰਮ੍ਰਿਤਸਰ ਡਾਕਟਰ ਅਵਤਾਰ ਸਿੰਘ ਜੀ ਹੋਣਾਂ ਕੋਲ ਆਪਾਂ ਆਏ ਹਾਂ ਅਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ ਕੋਈ ਮੀਨੀ ਆ ਅਤੇ ਕੋਈ ਨੀਲੀ ਦੀ ਆ ਅਤੇ ਕੋਈ ਮੋਹਰਾ ਦੀ ਆ ਅਤੇ ਗੱਲਬਾਤ ਹੁਣ ਕਰਦੇ ਹਾਂ ਵੀ ਜੀ ਹੁਣ ਪੁੱਛਦੇ ਹਾਂ ਸਾਰੀ ਡਿਟੇਲ ਅਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਸ ਚਾਹ ਕੇ ਫਿਰ ਪਸ਼ੂ ਖੜੋ ਅਤੇ ਜਿਹੜਾ ਕੋਈ ਵੀਰ ਦੂਰ ਦਾ ਵਾ ਉਹ ਆਪਣੀ 2 ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਵੀਡੀਓ ਕਾਲ 'ਤੇ ਭਾਵੇਂ ਚਵਾ ਰਿਆ ਕਰੋ ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ ਵਧੀਆ ਵਧੀਆ ਜੀ ਤੁਸੀਂ ਦੱਸੋ ਸਭ ਠੀਕ ਠਾਕ ਵਿਕ ਗਿਆ ਉਦਣ ਵਾਲਾ ਮਾਲ ਫਿਰ ਠੀਕ ਆ ਬੁਰੀ ਦੇ ਕਿੰਨੇ ਫੋਨ ਆਏ ਉਦੋਂ ਠੀਕ ਆ ਅੱਜ ਵੀ ਸਵੇਰੇ ਦੋ ਜਣਿਆਂ ਦੇ ਫੋਨ ਆਏ ਸੀਗੇ ਓਹੋ ਜੀ ਲਿਆ ਕੇ ਪਾਓ ਫਿਰ ਉਹਦੇ ਸੋਹਣੀ ਬੜੀ ਸੀ ਝੋਟੀ ਉਹ ਵਾਲੀ ਤੇ ਰੇਟ ਵੀ ਬੜਾ ਜਾਇਜ਼ ਬਹੁਤ ਜ਼ਿਆਦਾ ਰੇਟ ਬਹੁਤ ਜ਼ਿਆਦਾ ਜਾਇਜ਼ ਸੀਗਾ ਠੀਕ ਆ ਵੱਖਰੀ ਚੀਜ਼ ਸੀ ਉਹ ਜੀ ਲੱਭਦੀ ਬੜੀ ਘੱਟ ਆ ਤੇ ਚਲੋ ਫਿਰ ਨਾਮ ਦੱਸ ਦੋ ਇੱਕ ਨਾਮ ਮੇਰਾ ਅਵਤਾਰ ਸਿੰਘ ਹਾਂਜੀ ਪਿੰਡ ਬੋੜੇਵਾਲ ਕੰਗ ਤਹਿਸੀਲ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ ਤੇ ਫੋਨ ਨੰਬਰ ਵੀ ਬੋਲ ਦਿਓ ਨੰਬਰ ਹੈਗਾ 94635-26806 ਠੀਕ ਹੈ ਜੀ ਹਾਂਜੀ ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹੀ ਝੋਟੀ ਤੋਂ ਕਰ ਲਈਏ ਕਿੰਨਵਾਂ ਸੂਆ ਜੀ ਇਹਦਾ ਜੀ ਪਹਿਲਾ ਸੂਆ 4 ਦਿਨ ਝੋਟੀ ਆ ਨੀਲੀ ਚ ਆਉਂਦੀ ਆ ਠੀਕ ਆ ਤੇ ਇਹ ਸੂਈ ਨੂੰ 10-12 ਦਿਨ ਹੋ ਗਏ ਸੂਈ ਨੂੰ ਤੇ ਦੁੱਧ ਕਿੰਨਾ ਤਿਆਰ ਜੀ ਦੁੱਧ 8 ਕਿਲੋ ਦਾ ਤਿਆਰ ਆ ਅੱਛਾ ਬਾਕੀ ਇਹਨਾਂ ਕੇ ਮੜਾ ਆ ਜਾ ਨਾ ਗਾੜੀ ਪਹਾੜਾ ਪਾ ਕੇ ਤੇ ਥਲੇ ਇਦਾਂ ਬੈ ਜਾਣਾ ਠੀਕ ਆ ਉਸੇ ਵਕਤ ਹੀ ਪਸਮ ਮੈਣਾ ਇਹਨੇ ਅੱਛਾ ਤੇ ਬੱਚਾ ਬਾਅਦ ਚ ਚੰਗਾਉਂਦੇ ਅੱਛਾ ਬਾਅਦ ਚ ਜਾ ਹੀ ਇਦਾਂ ਦਿੱਤੀ ਘਰ ਵਾਲੇ ਜਿਨ੍ਹਾਂ ਕੋਲ ਪਲਈ ਆ ਠੀਕ ਆ ਬਾਕੀ ਠੰਡੀ ਸੀਲ ਇਦਾਂ ਦੀ ਕਿ ਭਾਵੇਂ ਇਦਾਂ ਬੈਠੇ ਰਹੋ ਤੁਹਾਨੂੰ ਨਾਲ ਜੋ ਪਾਣੀ ਠੀਕ ਆ ਮਤਲਬ ਮਿਲਦੇ ਮਿਲਣਾ ਇਹਨੇ ਪਹਾੜੇ ਤੇ ਆ ਬੱਚੇ ਦਾ ਸਾਹ ਨਹੀਂ ਖਾਂਦੀ ਇਦਾਂ ਠੀਕ ਆ ਆਤੀ ਦੀ ਵੀ ਤਾਪਦੀ ਹੈ ਬੱਚਾ ਗਾੜੀ ਲੱਗੇ ਬੰਨਣਾ ਪੈਂਦਾ ਹੈ ਜਿੱਥੇ ਮਰਜੀ ਬੱਚਾ ਬੰਨ ਕੇ ਹੁਣੇ ਮਾਸਾ ਕੇ ਵੰਡ ਪਾ ਕੇ ਥੱਲੇ ਇਦਾਂ ਬਹਿ ਜਾਓ ਅੱਛਾ ਤੇ ਇਹਨੇ ਹਿੱਲਣਾ ਹੀ ਇੱਥੇ ਬੰਨੇ ਉਸ ਤਰ੍ਹਾਂ ਪਸੰਦ ਪੈਣਾ ਭਾਵੇਂ ਇਦਾਂ ਵੰਡ ਤੋਂ ਬਿਨਾ ਹੀ ਭਾਵੇਂ ਬਹਿ ਜਾਓ ਠੀਕ ਆ ਧਾਰ ਤੇ ਵੀ ਆ ਜਾਂਦੀ ਹੈ ਠੀਕ ਹੈ ਬੱਚਾ ਬਾਅਦ ਚ ਚੰਗਾਉਂਦੀ ਹੈ ਠੀਕ ਹੈ ਜੀ ਦੱਸਿਆ ਭੈਣ ਭਰਾ ਨੂੰ ਚੰਗਾ ਨਾ ਪਰ ਤੇ ਦੁੱਧ ਕਿੰਨਾ ਇਹਦੇ ਕੋਲ ਦੁੱਧ ਆ ਪਿਆ 8 ਕਿਲੋ ਜੇ ਤੇ ਕਿੰਨਾ ਕੁ ਦੁੱਧ ਕਰੀ ਜਾਓ ਨਾ 10 ਕਿਲੋ ਚ ਵਾ ਜਾਓਗੇ ਥਣ ਤੇ ਬਹੁਤ ਜ਼ਿਆਦਾ ਚੰਗਾ ਲੱਗਾ ਜੋ ਤੋਰੋ ਹਾਂ ਫਿਰ ਇੱਕ ਕਰੀ ਨਾ ਦੇਖੋ ਕਿੱਥੇ ਲੈ ਤੇ ਤੁਹਾਨੂੰ ਕਿੱਥੇ ਲਗਾ ਬਹੁਤ ਡਰਦੀ ਹੋਣੀ ਤੋਰ ਦੇ ਇੱਕ ਬਾਕੀ ਬਹੁਤ ਸਾਫ ਸੁਥਰੀ ਬਾਕੀ ਸੋਹਣੀ ਝੋਟੀ ਆ ਜਿਹੜੀ ਤੇ ਛੋਟੇ ਸਿੰਘ ਦੀ ਆ ਬਾਕੀ ਥੱਲਿਆਂ ਵੀ ਜਿੰਨੀ ਵੀ ਆ ਸਫਾਈ ਜੀ ਠੀਕ ਆ ਠੀਕ ਆ ਤੇ ਇਹਦਾ ਫਿਰ ਮੁੱਲ ਕਿੰਨਾ ਕਰਦੀ ਹੈ ਹੈਗੀ ਠੰਡੀ ਧੀਰੀ ਆ ਉਤਰਾ ਕਰਦੀ ਹੈ ਵਿੱਚ ਮਾਨ 70 ਚੋਂ ਅੱਛਾ 65,000 ਦੀ ਦੇ ਦੋ ਵਿੱਚੋਂ 2,000 ਛੋਟ ਕਰਦੀ ਹੈ ਹਾਂਜੀ ਤਿਆਰ ਆ ਜਿਹੜਾ ਪੰਜਵੇਂ ਦਿਨ ਦੀ ਸੂਈ ਥੱਲੇ ਖਾਣ ਵੀ ਚੰਗਾ ਲੱਗਦਾ ਸੂਆ ਕਿੰਨਾ ਜੇ ਦਾ ਦੂਸਰਾ ਸੂਆ ਤੇ ਥੱਲੇ ਆਪਾਂ ਦੇਖ ਸਕਦੇ ਹਾਂ ਇਹ ਜੇ ਦਿਵਾਲੀ ਮੰਡੀ ਝੁੱਟੀ ਆ ਤੇ 2.5 ਲੱਖ ਰੁਪਇਆ ਮੰਗਣਾ ਸੀ ਠੀਕ ਆ ਮਗਰੇ ਦੇ ਕੱਟਾ ਬੱਚਾ ਆ ਜਿਹੜਾ ਬਿਲਕੁਲ ਤਾਜ਼ਾ 5 ਦਿਨ
हाइट जी काफी कमाल दी है। बाकी कद काठ चुची है ते पिट पुड़े ते भी चंगी। बाकी कद काठ च पूरी उची है जी। बाकी पब दी है झोटी जी पूरी सामी भी चंगी है किसी थले बड़ी सफाई चा। बाकी जो झोटिया होंगे इन्होंने नाल सोन पुने का कद काठ का सफाइया का सारिया चीज़ों का जो मुल पैंदा पिछुआ भी पैसे लग के आदियाँ तो गांह भी पैसे लग के जाए तो बाकी जोड़े वीर ने तैयार की होंगी आ ते ओदे भी रकम चंगी लगी होंगी मेहनत लगी होंगी पूरी। बाकी चलो मंडी च भी रेट चंगे होंगे पशु भी सारे चंगे ही आए होंगे उ। देख सकते जी हवाना एक करी लागे तो एदा वीर जी फिर किन्ना रखिए आप मुल किन्ने दे दिए? नहीं एक भी दी ना दिए झोटी पड़ी है जायज करिए जायज ही गल करिए हरप्रीत जी मुल अपना बिलकुल जायज करना तुम पता वा। हाँ जी मुल हरप्रीत एक दस कर लिए पांच कर लिए ये हार है झोटी ना जड़ी। हाँ जी चंगी तैयार हुई थले तोरो हां फिर एक तोर दो। बाकी मिल्क भी इन्हें भी चंगी लगी है ते थना दा साइज गैप भी चंगा बाकी थल्या बड़ी कमाल दी तैयार हुई। बाकी गांह भी चंगी आ ते पछाण भी चंगी आ ते हैगी भी मीनी आ। ते किन्ना फिर वीर जी मुल इहदा दुध किन्ना कटी जाऊगी बाकी हम तो चलो मौसम भी दुध वाला वा बाकी मज इस दूरा कोई अपनी समझ ना ले लेवे के वेख के मज। हां जी हां जी देखो मेरे को मेहनत की लगी ठण की लगा ते हुन जेडी एंड ते एक चौथे नंबर ते जेडी रह गई आ ए भी तानू दिखा दिए दसती है जी ए दे बारे भी ए यार पे सोए नो अज 7-8 दिन हो गए जो। अच्छा हां जी ते एदे कोल दुध किन्ना जी दुध 8 जे 8 जे 9 जे ना दुध तैयार ते ताजी सुई है बिल्कुल ते किन्ना करी जाओगी दुध दा ते सिक्की दे दंदे बराबर ही कीते ने। अच्छा ठीक है ते आ बच्चा जी दा एदे मगर की जे एदा भी कट्टा है एदे मगर भी कट्टा है बिल्कुल ताजी सुई है।
आज लै बाकी कद वजन च भी चंगी है। फिर मुल भी नहीं फिर 85 दिन दे कर दिए मान विच कर दो अपने हिसाब जी ना वेख लो ताड़ी मर्जी है कुछ 2000 छड़ दिए विच और हाँ जी ठीक ते दुध किन्ना कटी जाऊगी बाकी चलो सारिया सुइया सवाइया वा ताडे घरों कोई तसली करके ना वेच चा के करे हां जी सारे ते और कुछ कहना विधि फिर हां जी ठीक है ठीक है जी बाकी जो भी है सारा कुछ ताडे सामने ही है अपनी समझना ते अपनी मर्जी ना वेख के खड़ो जी।